स्वागत है किसान वीरो तुहाडा अपने यूट्यूब चैनल ढिल्लो डेयरी फार्म बरनाला दे विच। सो जिहड़े किसान वीर अपने इस चैनल ते वीडियो पहली बार देख रहे हैं उन्होंने रिक्वेस्ट आ कि अपने यूट्यूब चैनल जो सबसक्राइब कर लियो। सो किसी भी वीर ने इदा दी ऐड करवानी होवे तां अपना नंबर 8427719817 सवाई दी वीडियो इक तोकड़ गबन चेक पास ते इक ताजी झोटी सुई भी दो नग सेल डिटेल वीर तों पुछदे आपां। हाँ जी, सत श्री अकाल भाई जी। सत श्री अकाल जी। हाँ जी भाई, नाम एड्रेस दस्सो अपना। नाम अपना है गुरजीत सिंह, पिंड माछी के, जिला मोगा। जिला मोगा जी। ये अपना मेन हाईवे ते पिंड हैगा माछी के। हाँ जी हाँ, जिहड़ा मोगा बरनाला जीटी रोड है। ठीक है, पिंड है। मोबाइल नंबर अपना 97814 98292 पहला नंबर जिहड़ी झोटी देखदे पए आ, पहला सौ सुई आई। हाँ जी, ये दो दिन सीगे, हुण जाने चौक कढ़न लगी हैगी। ठीक है, ते तकरीबन होऊगी ये 14-15 दिन दी सुई। बच्चा केड़ा दे? बच्चा हो अर्जन कुंबड़ दा कट्टा जी। कट्टा बहुत जबरदस्त है ना। हाँ जी हाँ जी, मान लो वो गल वीडियो च कहण दा नहीं ਵੀ ਜੇ ਕੋਈ ਮੰਨ ਲਾ 6 ਮਹੀਨੇ ਨੂੰ ਪਸ਼ੂ ਵਾਲਾ ਦੁੱਧ ਉਠਾ ਲੈ ਜਾ ਕੇ ਵੀ 10000 ਦਾ ਕੱਟਾ ਪਾ ਰੱਖ ਲੈਣ। ਠੀਕ ਹੈ, ਕੱਟਾ ਪਾਲਣ ਵਾਲਾ ਹਣਾ, ਮੜਾ ਠਾਈ ਕੱਟੇ ਨੂੰ ਦੇਖਣ ਵਾਲਾ ਕੀ ਕਹਣਾ, ਗਿਣਤੀ ਦੇ ਵਾਲ ਵਿੱਚ ਜਾਣੀ। ਠੀਕ ਹੈ, ਪੂਰਾ ਚੰਗਾ ਸਾਣ ਬਣਨ ਵਾਲਾ ਹਣਾ। ਹੋਇਆ ਪੂਰਾ ਬੰਦੀ। ਠੀਕ ਹੈ, ਇਹ ਹੈਗਾ ਕਿੰਨੇ ਦਿਨਾਂ ਦਾ? ਇਹ ਹੋਊਗੀ 14-15 ਦਿਨ ਦੀ ਸੂਈ ਵੀ। ਠੀਕ ਹੈ, ਤੇ ਦੁੱਧ ਕਿੰਨਾ ਜੀ ਹੁਣ? ਦੁੱਧ ਦੇ ਥੱਲੇ ਹੋਈ 10 ਕਿਲੋ। 10 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ। ਹਾਂ ਜੀ ਹਾਂ, ਕਿਉਂ ਆਇਆ ਵੀ ਆਪਾਂ ਤੁਹਾਨੂੰ ਪਤਾ ਵਪਾਰ ਦਾ ਕੰਮ ਲਿਆਂਦੀ ਆ। ਠੀਕ ਹੈ, ਸੀਗਾ 11 ਤੋਂ ਉੱਪਰ ਹੁਣ ਮਾਰਾਟਾ ਪਸ਼ੂ ਕਈ ਰੱਖ ਕੇ ਕਰ ਜਾਂਦਾ ਤੇ ਹੁਣ ਜਾਨੀ ਜੀ ਲਾ ਗਈ। 10 ਕਿਲੋ ਨਿਪਟ ਜੂ? ਹਾਂ, ਪੂਰਾ ਚੋਵਾਂਗੇ ਜੀ। ਠੀਕ ਹੈ, ਚਵਾਈ ਵਗੈਰਾ ਓਕੇ? ਪੂਰੀ ਪੋਲੀ ਆ, ਆਪਾਂ ਬੱਚਾ ਵੀ ਵੀਡੀਓ ਦੇ ਵਿੱਚ ਲਾ ਕੇ ਦਿਖਾਉਂਦੇ। ਥੜ ਜਾਨੀ ਪੂਰਾ ਵਧੀਆ ਕੱਢਦੀ ਆ। ਠੀਕ ਹੈ, ਘਰੇ ਚੋਂ ਨੂੰ ਚਾਹੇ ਬੁੜੀ ਚੋਂ ਚਾਹੇ ਜਵਾਕ ਚੋਂ ਧਾਰ ਇੰਨੀ ਪੋਲੀ ਆ, ਕੋਈ ਭੂਰ ਸਰਲਾ ਨਹੀਂ, ਕੋਈ ਸਾਈਡ ਨਹੀਂ। ਠੀਕ ਹੈ, ਚਲੋ ਮੰਨ ਲਾ ਤਸੱਲੀ ਆਪਣੀ। ਮੈਂ ਕਹਿੰਦਾ ਪੂਰੀ ਜੀ ਦੀ 1 ਨੰਬਰ। ਤੇ ਮੁੱਲ ਇਹਦਾ ਕੀ ਹੈ ਜੀ? ਮੁੱਲ ਇਹਦਾ ਹੈਗਾ ਜੀ 80000 ਰੁਪਏ। ਠੀਕ ਹੈ, ਤੇ ਆਪਾਂ 85 ਦੀ ਹਾਂ ਨੇ ਉਹ ਚ ਬਸ ਉਹਦੀ ਕੱਲੀ ਸੋੜ ਹੀ ਹੋਊਗੀ ਮੁੱਲ ਚ। ਠੀਕ ਹੈ, ਤੋਰੀ ਫਿਰ ਬਾਹਰ ਨੂੰ। ਸੋ ਵੀਰੋ ਕੱਟਾ ਦੇਖੋ, 5-4 ਮਹੀਨਾ ਦੇ ਕੱਟੇ ਨਾਲ ਖੜਾ, ਉਹਦੂ ਵੱਡਾ ਦੀਂਦਾ ਹੈਗਾ ਤੇ ਚੰਗਾ ਸਾਣ ਬਣਨ ਵਾਲਾ। ਗੱਲ ਕਰ ਦੇ ਕੱਟਾ ਦਿੱਤਾ, ਕੱਟੀ ਹੁੰਦੀ ਤਾਂ ਮੰਨ ਕੇ ਚਲੋ ਕਿਆ ਬਾਤ ਸੀ, ਪਰ ਕੱਟਾ ਵੀ ਬਹੁਤ ਵਧੀਆ ਪਲਦਾ। ਖੈਰ, ਕੋਈ ਇਹੀ ਗੱਲ 10000 ਦਾ ਵੀਰ ਕਹਿੰਦਾ ਰੱਖ ਵੀ ਜਾਵਾਂਗੇ। ਸੋ ਝੋਟੀ ਦੇਖੋ, ਜਮਾਂ ਵੀਡੀਓ ਕਵਰ ਕਰਨ ਦਾ ਟਾਈਮ ਆਪਣਾ 11:15 ਦਾ ਹੋਊਗਾ, ਇਸ ਹਿਸਾਬ ਨਾਲ ਦੇਖਿਓ ਤੇ ਕੱਦ ਕਾਟ ਦੇ ਵਿੱਚ ਆ ਤੇ ਬਾਕੀ ਲੇਵਾ ਦੇਖੋ ਸਾਫ਼ ਸੁਥਰਾ। ਬਟਨ ਵਾਲੀ ਝੋਟੀ ਆ, ਚਵਾਈ ਇਹਦੀ ਹੁਣ ਇਸ ਵਕਤ ਹੋਈ ਵੀ ਆਪਾਂ 3-4 ਘੰਟੇ ਹੋਏ ਆ ਚਵਾਈ ਹੋਈ ਨੂੰ, ਤੇ 85000 ਦੀ ਵੀਰ ਕਹਿੰਦਾ ਆਪਾਂ ਦੇਣੀ ਆ। ਸਿੰਗ ਮੂੰਹ ਮੱਥਾ ਦੇਖੋ ਤੇ ਪਤਲੇ ਕੁੰਬੜੇ ਦੀ ਬਿਲਕੁਲ, ਚੰਗਾ ਦੁੱਧ ਪਿਆ ਦੂ, ਕੋਕਾ ਸਿੰਗਾ ਜਮਾਂ ਬਿਲਕੁਲ, ਬੱਚਾ ਮੇਲ ਕਾ ਹੋ 50 ਮੁੱਲ 87-85 ਜੋ ਮਾੜਾ ਮੋਟਾ ਛੋਟ ਸਪਾ ਕੇ ਕਰ ਦੂੰ। ਤੇ ਖਾਲਸੇ, ਦੂਜੇ ਨੰਬਰ ਜਿਹੜੇ ਆਪਾਂ ਤੋਕੜ ਗੱਭਣ ਪਕਾਊ ਕਰੀਏ ਜੀ, ਇਹ ਤੋਕੜ ਗੱਭਣ ਇਹ ਹਰਿਆਣੇ ਦੇ ਵਿੱਚੋਂ ਮੰਨ ਲਓ ਆਈ ਵੀ ਆ, ਮੀਗਣੀ ਕਿਹੜਾ ਪਿੰਡ ਹਸਾਰ ਦੇ ਵਿੱਚ, ਉੱਥੋਂ ਆਈ ਆ, ਉੱਥੋਂ ਜੋੜਾ ਆਇਆ ਸੀਗਾ। ਠੀਕ ਹੈ, ਇਹ ਆਪਾਂ ਉਦੋਂ ਜੋੜਾ ਘਰੇ ਰੱਖ ਲਿਆ ਸੀਗਾ ਤੇ ਇਹ ਆਪਾਂ ਚੋਈਆ ਸੱਜਰ। ਠੀਕ ਹੈ, ਹੁਣ ਇਹ ਮੰਨ ਲਓ 4-5 ਮਹੀਨੇ ਦੀ ਗੱਭਣਾ ਜੀ। ਠੀਕ ਹੈ, ਬੱਚਾ ਇਹਦਾ ਉਹ ਕੱਟਾ ਆ ਗਿਆ? ਹਾਂ, ਬੱਚਾ ਕੱਟਾ ਜੀ ਦੇ ਮਗਰ। ਠੀਕ ਹੈ, ਮੰਨ ਲਓ 1.5 ਮਹੀਨੇ ਬਾਅਦ ਬਣ ਗਈ ਸੀਗੀ। ਠੀਕ ਹੈ, 6 ਮਹੀਨੇ ਲਗਭਗ, 6 ਮਹੀਨੇ ਲਗਭਗ ਹੋ ਗਈ ਸੂਈ ਜੀ। ਹੁਣ ਦੁੱਧ ਕਿੰਨਾ ਜੀ? ਹੁਣ 10 ਕਿਲੋ ਹੀ, ਤੁਸੀਂ 9 ਮੰਨ ਕੇ ਲਵੇ ਜਿਹੜੇ ਲੈਣੇ। 4.5 ਕਿਲੋ ਡੰਗ ਦਾ ਮਿਣ ਕੇ ਕੰਡੇ ਧਰ ਕੇ ਜਿਹਦਾ? ਹਾਂ, ਕੰਡੇ ਧਰ ਕੇ ਪੂਰਾ ਜੀ, ਧਾਰ ਪੂਰੀ ਪੋਲੀ ਆ, ਭੂਰ ਸਾਧਾ ਕੋਈ ਨਹੀਂ, ਦੁਨੇ ਟਾਈਮ ਪੂਰੀ ਖੁਸ਼ ਹੋ ਕੇ ਬੱਚੇ ਤੇ ਮਿਲ ਜਾਏ, ਕੋਈ ਅਜਿਹੀ ਗੱਲਬਾਤ ਨਹੀਂ। ਠੀਕ ਹੈ, ਤਾਂ ਜੇ ਕੇ ਮੰਨ ਆਪਣੇ ਇੱਧਰਲਾ ਕੋਈ ਪੰਜਾਬ ਦੀ ਮੱਝ ਹੁੰਦੀ, ਹੁਣ ਨੂੰ ਮੰਨ ਲਓ ਵੀ ਉਹਦੇ 5 ਕਿਲੋ ਥੱਲੇ ਦੁੱਧ ਹੋਣਾ ਸੀ, 1 ਡੰਗ ਹੋਣਾ ਟੀਕਾ ਲਵਾਉਣਾ ਸੀ, ਲੱਤ ਛੜ ਕਰਨੀ ਸੀ, ਇਹ 16 ਲੀਟਰ ਤੋਂ ਇਹ ਸੱਜਰ ਮੁੜੀ ਹੈ ਜੀ। ਤੇ ਬਾਕੀ ਥੱਲੇ ਨਾੜਾ ਵੀ ਦੱਸਦੇ ਹਨਾ? ਹਾਂਜੀ ਹਾਂ, ਬਾਹਰ ਲਿਆ ਤੋੜ ਕੇ ਇਹਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖੋ, ਸਿੰਗ ਸਾਜ ਸਾਫ਼ ਸੁਥਰਾ, ਤੇ ਲੇਵਾ ਦੇਖੋ ਝੋਲੀ ਦੱਸ ਦਿਆ ਆਪਾਂ ਨੂੰ ਇਹਦੀ ਕਿ ਮੈਂ ਦੁੱਧ ਵਾਲੀ ਆ, ਤੇ ਲੇਵਾ ਬਾਈ ਲਾ ਦਿੰਦੀ ਉਹ ਸੂ ਤੱਕ ਜਮਾਂ। ਹਾਂਜੀ ਹਾਂ, ਤੇ ਬਟਨ ਵਾਲੀ ਝੋਟੀ ਹੈਗੀ ਤੇ ਰੋਕੀ ਮਾੜਾ ਜਿੱਥੇ ਨੂੰ। ਸੋ ਥੱਲੇ ਆ ਦੇਖੋ, ਮਾਰਲੀ ਬਾਹਰਲੇ ਪਾਸੇ ਨੂੰ ਘੁਮਾਲਾ ਉੱਪਰ ਦੀ। ਸੋ ਥੱਲੇ ਮਿਲਕ ਵੇਨ ਤੁਸੀਂ ਦੇਖ ਸਕਦੇ ਹੋ, ਦੋਨੇ ਪਾਸੇ ਮੋਟੀ ਮਿਲਕ ਵੇਨ ਜਾਂਦੀ ਆ, ਤੇ ਬਹੁਤ ਵੀਰ ਕਰਦਾ ਕਿ ਤੋਕੜ ਗੱਭਣ ਲੈਣੀ ਆਪਾਂ, ਤੇ ਚੰਗੇ ਦੁੱਧ ਵਾਲੇ ਇੱਥੇ 9 ਕਿਲੋ ਦੁੱਧ ਮਿਣ ਕੇ ਲੈ ਕੇ ਜਾਇਓ ਇੱਥੇ ਵੀਰ ਕੋਲ ਜਮਾਂ, ਤੇ ਭਾਅ ਵੀ ਆਪਾਂ ਵੀਰ ਨੂੰ ਪੁੱਛ ਲਾਂਗੇ ਇਹਦਾ ਕਿੰਨਾ, ਤੇ ਕੱਦ ਕਾਠ ਤੇ ਵਜਨ ਵਗੈਰਾ ਠੀਕ ਆ, ਓਕੇ ਆ ਜਮਾਂ ਸਾਫ਼ ਸੁਥਰਾ, ਕੋਈ ਬਾਹਲੀ ਛੋਟੀ ਨਹੀਂ, ਕੋਈ ਬਾਹਲੀ ਢੀਕ ਪਾਣੀ ਲੰਬਾ ਪਾਣੀ, ਪਰ ਥੱਲੇ ਜਿਹੜਾ ਜਗਾੜ ਆ ਇਹ ਪੱਟਦਾ ਬੰਦੇ ਨੂੰ ਜਮਾਂ, ਕਿਆ ਬਾਤ ਆ, ਮੱਲੋ ਮੱਲੀ ਖਿੱਚਦੀ ਹੈ ਰੱਖਣ ਨੂੰ ਜੀ ਕਰਦਾ। ਤੇ ਜਿਹੜਾ ਵੀਰ ਆ ਗਿਆ ਦਾਵਾ ਵੀ ਮੁੜਦਾ ਤਾਂ ਹੈ ਨਹੀਂ ਵੀ ਤੋਕੜ ਗੱਭੜ ਚੰਗੀ ਨਹੀਂ ਲੱਗੀ ਆਪਾਂ ਨੂੰ, ਤੇ ਕਹਿ ਨਹੀਂ ਧਾਰ ਧੂਰ ਜਮਾਂ ਓਕੇ ਆ, ਧਾਰ ਵੀ ਪੂਰੀ ਬੋਲੀ ਹੈ, ਤੇ ਫਿਰ ਵੇਚਣ ਵਾਲਾ ਇਹਦਾ ਭਾਅ ਕੀ ਆ? ਭਾਅ ਵੀਰੇ ਦਾ ਮੁੱਲ 80 ਕਰਦੇ 82 ਕਰਦੇ, 75000 ਦੇ ਵਿੱਚੋਂ ਕੱਲੀ ਸੋੜ ਹੋਊ ਬਸ, ਉਹ ਮੈਂ ਆਪਣੀ ਮਰਜ਼ੀ ਨਾਲ 100 ਕਰਦਾ ਜਾਂ 200 ਕਰਦਾ। ਜੈ ਜੈ ਗੱਲ ਜਮਾਂ, ਸਵਾ ਥੱਲੇ ਮਿਲਕ ਵੇਨ ਦੇਖੋ, ਦੋਨੇ ਪਾਸੇ ਚੰਗੀ ਦਿਖਾਈ ਦਿੰਦੀ ਆ, ਤੇ ਝੋਲੀ ਵਾਲੀ ਮੈਂ ਆ ਬੁਰੀ ਜਮਾਂ। ਜੇ ਕੋਈ ਬੰਦਾ ਕਹੇ ਤੇ ਮੱਝ ਆ, ਉਸ ਗੱਲ ਦੇ ਆਪਣੇ ਕੋਲ ਹੋ ਸਕਦਾ ਮੇਰੇ ਕੋਲ ਇਹ ਵੀਡੀਓ ਪਈ ਹੋਵੇ। ਠੀਕ ਆ, ਉੱਥੇ ਲੈ ਤੇ ਜੀ ਆਪਾਂ, ਅੱਜ ਲੈ ਕੇ ਆਇਆ। ਤੇ ਸੂਆ ਕਿਹੜਾ ਸੂ ਅੱਗੇ ਹੁਣ ਇਹ? ਇਹ ਚੌਥੇ ਸੂ ਸੂ ਵੀ ਬਜੇ। ਟੀਕਾ ਕਿਹੜਾ ਭਰਾ ਦਾ ਇਹਦੇ? ਟੀਕਾ ਦੇ ਮਨਤੀ ਦੇ। ਐਮਨਤੀ ਦਾ। ਸੋ ਟੀਕਾ ਵੀਰ ਦਾ ਐਮਨਤੀ ਦਾ ਭਰਾ ਆ। ਤੇ ਲੇਵਾ ਦੇਖੋ ਕਿਆ ਬਾਤ ਆ ਜਮਾ। ਦੋਨੇ ਪਾਸੇ ਮਿਲਕ ਵੇਨ ਹੈ ਤੇ ਸਾਫ਼ ਸੁਥਰੀ। 75000 ਦੀ ਵੀਰ ਕਹਿੰਦਾ ਦੇਣੀ ਆ। ਤੇ ਗੱਭੜ ਕਿੰਨਾ ਟਾਈਮ ਦੇ ਵੀਰੇ ਇਹ? ਵੀਰੇ ਮਾਰ ਕੇ ਚੱਲੋ ਵੀ 4.5 ਤੋਂ 5 ਮਹੀਨੇ ਦੇ ਨੇੜੇ ਗੱਭੜ ਹੈ। ਚੈੱਕ ਆਪਣੀ ਕਰਾਈ ਵੀ ਆ? ਕਰਾਈ ਵੀ ਹਾਂ, ਡਾਕਟਰ ਤੋਂ ਪਿੰਡ ਦੇ ਤੋਂ। ਆਦੀ ਕਰਾ ਕੇ ਲੈ ਜੀ ਅਗਲਾ। ਅਗਲਾ ਆਦੀ ਸਹੀ ਗੱਲ। ਠੀਕ ਹੈ, ਬੱਚਾ ਇਹਦੇ ਨਾਲ ਆਹ ਹੈਗਾ ਕੱਟਾ ਹਨਾ। ਹਾਂਜੀ। ਠੀਕ ਹੈ, ਕੱਟੇ ਦੇ ਮਿਲ ਜੀ ਹੂੰ। ਹਾਂ, ਕੱਟੇ ਦੇ ਮਿਲਦੇ। ਬਾਕੀ ਜਿਹੜੇ ਆ ਝੋਟੀ ਆ ਜੀ। ਅੱਛਾ,
ਇਹਦੇ ਦੋ ਦੰਦ ਤੋਂ ਬਾਅਦ ਉਹਨੂੰ ਚੌਕ ਕੱਢਣ ਲੱਗ ਗਈ। ਜੇ ਕੋਈ ਵੀਰਾਂ ਵਾਲਾ ਕਹਿੰਦਾ ਯਾਰ ਵੀ ਵੈਸੇ ਕਹਿੰਦੇ ਆਪਾਂ ਦੰਦ ਚੈੱਕ ਕਰਕੇ ਇਹਦੇ ਫਿਰ ਉਹ ਗੱਲ ਕਹੀ ਪੂਰੇ ਪ੍ਰੂਫ ਦੇ ਨਾਲ। ਠੀਕ ਹੈ, ਇਹ ਆਪਾਂ ਦੇਣੀ ਹੈਗੀ ਕਿੰਨੇ ਦੀ? ਇਹ ਆਪਾਂ 85,000 ਦੀ ਹਾਂ ਲਾਂਗੇ। ਉਹ 75,000 ਦੀ? ਉਹ 75 ਦੀ ਹਾਂ ਨਾ, ਇਹ ਮਤਲਬ ਬੱਚਾ ਦਾ ਲਾ ਕੇ ਤੁਹਾਨੂੰ ਜੇ ਥਾਣ ਦਿਖਾ ਲੈ ਧਾਰ ਬੋਲੀ ਪੂਰੀ। ਬਸ ਓਕੇ, ਕੋਈ ਗੱਲ ਨਹੀਂ। ਹਾਂਜੀ ਹਾਂ, ਉਹ ਆਪਣੀ ਤਸੱਲੀ ਹੈ ਪੂਰੀ। ਠੀਕ ਹੈ, ਤੇ ਨੰਬਰ ਬੋਲ ਦਿਓ ਦੁਬਾਰੇ ਆਪਣਾ। 97814 ਜੀ 98292। ਪਿੰਡ ਮਾਛੀ ਕੇ, ਜ਼ਿਲ੍ਹਾ ਮੋਗਾ ਪੈ ਗਿਆ, ਤਹਿਸੀਲ ਲਿਆਸੇ ਵਾਲਾ। ਠੀਕ ਹੈ ਸੋ, ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ।